ਇਹਦੇ ਵਿੱਚ ਆਵਾਜ਼ ਆਉਂਦੀ ਵੀ ਇੰਜਣ 'ਚ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਸਟਾਰਟ ਕਰਕੇ। ਚੱਲ ਬਈ ਸਟਾਰਟ ਕਰੀਏ ਇੱਕ ਮਿੰਟ। ਆ ਤੁਸੀਂ ਵੇਖੋ ਹੁਣ ਗੱਡੀ ਸਟਾਰਟ ਕਰਨ ਲੱਗੇ ਆਪਾਂ। ਤੁਸੀਂ ਸੁਣ ਸਕਦੇ ਹੋ ਆਵਾਜ਼ ਕਿੱਦਾਂ ਦੀ ਆਉਂਦੀ ਹੈ। ਤੇ ਆਪਾਂ ਹੁਣ ਇਹਨੂੰ ਚੈੱਕ ਕਰਦੇ ਹਾਂ ਕਾਹਦੀ ਆਵਾਜ਼ ਹੈਗੀ ਆ। ਮੈਨੂੰ ਤਾਂ ਟਾਈਮਿੰਗ ਆਊਟ ਲੱਗਦਾ ਇਹਦਾ। ਤੇ ਬਾਈ ਜੀ ਆਪਾਂ ਚੈੱਕ ਕਰਕੇ ਤੁਹਾਨੂੰ ਦੱਸਦੇ ਹਾਂ। ਜੇ ਟਾਈਮਿੰਗ ਆਊਟ ਹੋਈ ਤਾਂ ਫਿਰ ਵੀ ਤੁਹਾਨੂੰ ਵਿਖਾਵਾਂਗੇ, ਜੇ ਕੁਝ ਹੋਰ ਹੈ ਤਾਂ ਉਹ ਵੀ ਤੁਹਾਨੂੰ ਵਿਖਾਵਾਂਗੇ, ਠੀਕ ਆ। ਹਾਂਜੀ ਤੇ ਆਪਾਂ ਚੈਂਬਰ ਖੋਲ੍ਹ ਲਿਆ ਗੱਡੀ ਦਾ ਤੇ ਉੱਤੋਂ ਟੈਪ ਕਵਰ ਵੀ ਖੋਲ੍ਹ ਲਿਆ। ਆਪਾਂ ਸੋਚੇ ਕਿ ਚਿੜੀ ਟੁੱਟੀ ਆ ਕੋਈ, ਪਰ ਉਹ ਸਹੀ ਆ ਸਾਰਾ ਕੁਝ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਤੇ ਵਿਗਨ ਤਾਂ ਨਹੀਂ ਖਰਾਬ ਕੋਈ। ਵੇਖ ਸਕਦੇ ਹੋ ਤੁਸੀਂ, ਆ ਤਾਂ ਸਹੀ ਆ ਜਮਾਂ। 4 ਨੰਬਰ ਵੀ ਆਪਣਾ ਓਕੇ ਆ। ਚੱਲ ਘੁਮਾ ਓਏ। घुमाऊं रुक जा बस। हाँ देखो अपना 3 नंबर जो सिलेंडर है 3 नंबर का विगन अपना खराब हो गया। मतलब लगता करंट भी गई होनी। आप खोल के वेख लिया कि बनता, बाकी सही है सारे। तो उन्होंने विखाने बाद च